हाँ जी वेखो जी किन्नी हार्ड हो गई थी जमीन जी बनाई दी उन्होंने प्लांट प्रोडक्शन वास्ते किन्ना जोर लग रहा है जमीन गोडी करने वास्ते पूरी मेहनत करनी पैन रही है। शान जी लग कर रहे हैं ਇਹਦੇ ਚ ਕਿੱਥੋਂ ਜੇ ਬੂਟੇ ਕਦੋਂ ਚੱਲਣਗੇ ਜੇ ਤੁਸੀਂ ਇਹ ਜਾਨਵਰਾਂ ਦੀ ਖੁਰਲੀ ਬਣਾ ਦੀ ਪੱਠੇ ਪਾਣ ਵਾਲੀ ਇਹ ਵਾਕਈ ਖੁਰਲੀ ਬਣ ਗਈ ਦੀ ਹੈ ਵੀ ਜਿਵੇਂ ਜਾਨਵਰਾਂ ਦੇ ਪੱਠੇ ਪੁੱਠੇ ਪਾਣ ਨੂੰ ਪਰ ਇਹਨੂੰ ਅੱਜ ਅਸੀਂ ਇਹਨਾਂ ਦੇ ਘਰ ਕੋਈ ਵੇਸਟ ਚੀਜ਼ ਹੁੰਦੀ ਆ ਕੇ ਪਾ ਦਿੰਦਾ ਰੈਡੀ ਕਰ ਚੱਲੇ ਆ ਕੱਲ ਇਹਦੇ ਜਾ ਕੇ ਬੂਟੇ ਲਾਵਾਂਗੇ ਇਹ ਉਹ ਰੋਡ ਹੈਗੀ ਸਾਰੀ ਇੱਧਰ ਰੋਡ ਬਾਗ ਚੌਂਕ ਸਟੇਸ਼ਨ ਵਾਲਾ बहुत हार्ड जमीन है।